आज तुम ऐसी एक नस्ल दिखावांगे जिहड़ी कि शमशान घाट दे विच बणी आ। नवे नवे मुंडे ने ते नवे नवे चा ने ते नवे नवे प्रयोग ने इस नर्सरी दे विच। पंजाब चाहना पसंद ही ना करना, पंजाब की छवि को खराब करने की पूरी कोशिश की। आज जरूर तस्वीर दिखा दो, ये वाली तस्वीर जरूर दिखा दो कि पंजाब के मुंडे ये नहीं है कि नशा ही करते हैं। पंजाब के मुंडे काम करके राजी नहीं, कहते कि कुर्ते पजामे चिट्टे पा लेंगे तो तुरे फिरते हैं। आ भी देखो, ये भी पंजाब के नौजवान ही है, ये भी नौजवान है जेडे कि मिट्टी के मिट्टी हो के साडे लिए आक्सीजन का प्रबंध कर रहे हैं। ਸਾਡੇ ਕੋਲੇ ਅੱਗੇ ਸਹਿਤੂਤ ਤਿਆਰ ਕੀਤਾ ਥੋੜ੍ਹਾ ਜਿਹਾ, ਅਤੇ ਫਿਰ ਉਸ ਤੋਂ ਇਲਾਵਾ ਕਲਮਾਂ ਤੋਂ ਜਿਹੜੇ ਫੁੱਲਦਾਰ ਬੂਟੇ ਹੁੰਦੇ ਆ ਜਿਹੜੇ ਸਾਡਾ ਬਾਹਰ ਚੱਲਦੇ ਆ, ਹਿਬਿਸਕਸ, ਚਾਂਦਨੀ, ਡਬਲ ਚਾਂਦਨੀ, ਗੁਲਾਬੀ ਕਨੇਰ, ਗੁਲਾਬ, ਜਾਮਣ, ਅਤੇ ਅੱਗੇ ਫਿਰ ਅਸੀਂ ਕਚਨਾਰ, ਗੁਲਮੋਹਰ, ਅਤੇ ਬਾਕੀ ਅੱਜ ਸੁੰਜਣਾ ਸੀ ਭਰਨਾ ਸਟਾਰਟ ਕੀਤਾ ਆ। ਨਰਸਰੀ 'ਚ ਇਹ ਫਰਕ ਹੈਗਾ, ਇੱਕ ਤਾਂ ਫਰੀ ਆਫ ਕੋਸਟ ਹੈਗੀ ਹੈ, ਆਪਣੀ ਮਿਹਨਤ ਨਾਲ ਬਣਾਏ ਹੋਏ ਨੇ। ਦੂਜਾ, ਜਿਹੜੇ ਰਵਾਇਤੀ ਬੂਟੇ ਨੇ ਜਾਂ ਜਿਹੜੇ ਲੁਪਤ ਹੋ ਰਹੀ ਪ੍ਰਜਾਤੀਆਂ, ਉਹ ਤੁਹਾਨੂੰ ਇੱਥੇ ਮਿਲੂਗੀ। ਮੈਂ ਡਿਊਟੀ ਕਰਦਾ ਹਾਂ, ਮੇਰੇ ਨਾਲ ਸਾਰੇ ਡਿਊਟੀ ਕਰਦੇ ਆ, ਕੋਈ ਪੜ੍ਹਾਈ ਕਰ ਰਿਹਾ, ਕੋਈ, ਸਾਰੇ ਅਸੀਂ ਲੱਗੇ ਹੋਏ ਹਾਂ। ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ, ਅਤੇ ਜਿੰਨਾ ਕੁ ਸਾਡੇ ਕੋਲ ਟਾਈਮ ਹੁੰਦਾ ਆ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਅਸੀਂ ਇਸ ਦੀ ਬਚਾਈ ਕੰਮ ਕਰੀਏ। ਕੁਦਰਤ ਤੋਂ ਸਿੱਖ ਜ਼ਿੰਦਗੀ ਦੇ ਅਸੂਲ ਪਤਝੜ ਲਾਜ਼ਮੀ ਹੈ ਬਹਾਰਾਂ ਦੇ ਲਈ। ਪਤਝੜ ਅਤੇ ਬਹਾਰ ਦੋਨੇ ਹੀ ਕੁਦਰਤ ਦਾ ਅਹਿਮ ਹਿੱਸਾ ਹੈ, ਇਸੇ ਕਰਕੇ ਅੱਜ ਤੁਹਾਨੂੰ ਅਸੀਂ ਕੁਦਰਤ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ। ਅੱਜ ਤੁਹਾਨੂੰ ਐਸੀ ਇੱਕ ਨਰਸਰੀ ਦਿਖਾਵਾਂਗੇ ਜਿਹੜੀ ਕਿ ਸ਼ਮਸ਼ਾਨ ਘਾਟ ਦੇ ਵਿੱਚ ਬਣੀ ਹੈ, ਅਤੇ ਇਹ ਜਿਹੜੀ ਨਰਸਰੀ ਹੈ ਉਹ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਇਸ ਨਰਸਰੀ ਦੇ ਵਿੱਚ ਬਹੁਤ ਕੁਛ ਤਿਆਰ ਕੀਤਾ ਜਾਂਦਾ, ਹੱਥੀਂ ਤਿਆਰ ਕੀਤਾ ਜਾਂਦਾ, ਅਤੇ ਇਸ ਨਰਸਰੀ ਨੂੰ ਇੱਕ ਪ੍ਰਯੋਗਸ਼ਾਲਾ ਦੇ ਰੂਪ ਦੇ ਵਿੱਚ ਵੀ ਦੇਖਿਆ ਜਾਂਦਾ ਹੈ। ਨਵੇਂ ਨਵੇਂ ਮੁੰਡੇ ਨੇ ਅਤੇ ਨਵੇਂ ਨਵੇਂ ਚਾਹ ਨੇ ਅਤੇ ਨਵੇਂ ਨਵੇਂ ਪ੍ਰਯੋਗ ਨੇ ਇਸ ਨਰਸਰੀ ਦੇ ਵਿੱਚ। ਤਾਂ ਇਸ ਨਰਸਰੀ ਨੂੰ ਤਮਾਮ ਜਿਹੜੇ ਬਨੂੜ ਦੇ ਮੁੰਡੇ ਹੈਗੇ ਨੇ ਇਹ ਖੁਦ ਚਲਾਉਂਦੇ ਨੇ, ਖੁਦ ਚਲਾ ਕੇ ਇਸ ਨਰਸਰੀ ਦੇ ਵਿੱਚ ਬੂਟੇ ਤਿਆਰ ਕਰਦੇ ਨੇ ਅਤੇ ਮੁਫਤ ਦੇ ਵਿੱਚ ਵੰਡਦੇ ਨੇ, ਅਤੇ ਕੁਦਰਤ ਦਾ ਬੈਲੈਂਸ ਬਣਾਉਣ ਦੇ ਵਿੱਚ ਸਾਰਿਆਂ ਦੀ ਮਦਦ ਕਰਦੇ ਨੇ। ਜੋਰਾ ਸਿੰਘ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੋਰਾ, ਸਭ ਤੋਂ ਪਹਿਲਾਂ ਸਵਾਗਤ ਹੈ, ਬੜਾ ਵਧੀਆ ਕੰਮ ਕਰਦੇ ਹੋ ਤੁਸੀਂ। ਪਹਿਲਾਂ ਤਾਂ ਮੈਂ ਐਪਰੀਸ਼ੀਏਟ ਕਰੂੰਗਾ ਕਿਉਂਕਿ ਚੰਗੇ ਕੰਮ ਨੂੰ ਐਪਰੀਸ਼ੀਏਟ ਕਰਨਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਜਗ੍ਹਾ ਤੁਸੀਂ ਐਸੀ ਚੁਣੀ, ਸ਼ਮਸ਼ਾਨ ਘਾਟ, ਪਹਿਲਾਂ ਤਾਂ ਜਗ੍ਹਾ ਕਿਉਂ ਚੁਣੀ ਹੈ? ਬਿਲਕੁਲ ਨਾ, ਸਾਡੇ ਘਰ ਦੇ ਲਾਗੇ ਇੱਕ ਤਾਂ ਸ਼ਮਸ਼ਾਨ ਘਾਟ, ਪਹਿਲੀ ਗੱਲ। ਜਦੋਂ ਅਸੀਂ ਘਰ ਤੋਂ ਨਿਕਲਦੇ ਬਾਹਰ ਘੁੰਮਣ ਫਿਰਨ ਦੇ ਲਈ ਜਾਂਦੇ ਸੀਗੇ ਤਾਂ ਅਸੀਂ ਦੇਖਦੇ ਸੀਗੇ ਕਿ ਕੋਈ ਨਾ ਕੋਈ ਪਲੇਟਫਾਰਮ, ਕੋਈ ਪਾਰਕ, ਕੋਈ ਗਰਾਊਂਡ ਇੱਦਾਂ ਦਾ ਹੋਵੇ ਜਿੱਥੇ ਅਸੀਂ ਬੈਠ ਕੇ ਖੁੱਲ੍ਹੇ ਅਸਮਾਨ ਦੇ ਨੀਚੇ ਇੱਕ ਜਿਹੜਾ ਟਾਈਮ ਉਹ ਸਪੈਂਡ ਕਰ ਸਕੀਏ। ਅਤੇ ਜਦੋਂ ਅਸੀਂ ਇੱਥੇ ਪਹਿਲਾਂ ਸ਼ਮਸ਼ਾਨ ਘਾਟ ਵਿੱਚ ਆ ਕੇ ਬੈਠਦੇ ਸੀਗੇ ਨਾ, ਅਤੇ ਇਹ ਥਾਂ 'ਤੇ ਜਿੱਥੇ ਅੱਜ ਅਸੀਂ ਆਪਾਂ ਖੜ੍ਹੇ ਹਾਂ, ਇੱਥੇ ਸਾਡੇ ਮੋਢੇ ਮੋਢੇ ਜਿੱਡੀ ਬੂਟੀ ਵਗੈਰਾ, ਭੰਗ, ਕਾਫੀ ਤਰ੍ਹਾਂ ਦੀ ਮਤਲਬ ਕਿ ਘਾਹ ਫੂਸ ਸੀਗਾ, ਕਬਾੜ ਕਹਿ ਲਓ। ਅਤੇ ਫਿਰ ਅਸੀਂ ਸੋਚਿਆ ਕਿ ਕਿਉਂ ਨਾ ਆਪਾਂ ਇਹਦੀ ਸਾਫ਼ ਸਫਾਈ ਕਰਕੇ ਇਸ ਨੂੰ ਆਪਾਂ ਹਰਿਆ ਭਰਿਆ ਹੋਰ ਵਧੀਆ ਤਰੀਕੇ ਦਾ ਮਤਲਬ ਕਿ ਇਸ ਨੂੰ ਗ੍ਰੀਨਰੀ ਕਰਕੇ ਇਸ ਨੂੰ ਇੱਕ ਵਧੀਆ ਏਰੀਆ ਬਣਾਈਏ ਇੱਥੇ ਆਪਣੇ ਘੁੰਮਣ ਫਿਰਨ ਦੇ ਲਈ ਜੀ। ਅਤੇ ਫਿਰ ਅਸੀਂ ਸੋਚਿਆ ਕਿ ਆਪਾਂ ਇਹਨੂੰ ਸਾਫ਼ ਸਫਾਈ ਕਰਕੇ ਇੱਥੇ ਕੁਛ ਨਾ ਕੁਛ ਕਰੀਏ ਇੱਕ ਟਾਈਮ 'ਤੇ। ਫਿਰ ਜਦੋਂ ਆਪਾਂ ਸਟਾਰਟਿੰਗ ਕਰਕੇ ਅਤੇ ਸਫਾਈ ਕਰਦੇ ਰਹੇ, ਪਹਿਲਾਂ ਅਸੀਂ ਇੱਥੇ ਲੋਕਡਾਊਨ ਦੇ ਵਿੱਚ ਇੱਥੇ ਅਸੀਂ ਵਾਲੀਬਾਲ ਦਾ ਗਰਾਊਂਡ ਤਿਆਰ ਕੀਤਾ। ਜਦੋਂ ਸਾਰੇ ਸਕੂਲ ਕਾਲਜਾਂ ਤੋਂ ਕੰਮ ਕਾਰ ਤੋਂ ਵਿਹਲੇ ਹੋ ਗਏ ਤਾਂ ਆਪਾਂ ਸ਼ਾਮ ਨੂੰ ਉੱਥੇ ਥੋੜ੍ਹਾ ਟਾਈਮ ਇੱਥੇ ਸਪੈਂਡ ਕਰ ਲੈਂਦੇ ਸੀਗੇ, ਖੇਡ ਲੈਂਦੇ ਸੀਗੇ। ਅਤੇ ਫਿਰ ਹੌਲੀ ਹੌਲੀ ਜਾ ਕੇ ਇੱਕ ਫਿਰ ਅਸੀਂ ਸਾਥੀਆਂ ਨੇ ਇਕੱਠੇ ਹੋ ਕੇ ਸੋਚਣਾ ਸ਼ੁਰੂ ਕੀਤਾ ਕਿ ਆਪਾਂ ਕਿਉਂ ਨਾ ਆਪਣੇ ਇਨਵਾਇਰਮੈਂਟ ਦੇ ਲਈ ਕੁਛ ਨਾ ਕੁਛ ਕਰੀਏ। ਅਤੇ ਅਸੀਂ ਆਪਸ ਵਿੱਚ ਮੁੰਡਿਆਂ ਨੇ ਇਕੱਠੇ ਹੋ ਕੇ, ਪਹਿਲਾਂ ਤਾਂ ਅਸੀਂ ਜੰਗਲਾਤ ਵਿਭਾਗ ਸਰਕਾਰ ਦਾ ਜਿਹੜਾ ਹੈਗਾ ਹੁੰਦਾ, ਅਤੇ ਅਸੀਂ ਉਹਨਾਂ ਤੋਂ ਮੁਫਤ ਦੇ ਵਿੱਚ ਬੂਟੇ ਲੈਣੇ ਸ਼ੁਰੂ ਕੀਤੇ। ਅਤੇ ਅਸੀਂ ਹਰਿਆਲੀ ਐਪ ਦੀ ਗੱਲ ਕਰ, ਹਾਂਜੀ ਹਾਂਜੀ ਹਾਂਜੀ, ਉੱਥੋਂ ਅਤੇ ਅਸੀਂ ਉੱਥੇ ਜਾ ਕੇ ਅਸੀਂ ਡੇਰਾਬਸੀ ਤੋਂ ਅਸੀਂ ਫਰੀ ਦੇ ਵਿੱਚ ਬੂਟੇ ਲੈ ਕੇ ਅੱਗੇ ਡਿਸਟ੍ਰੀਬਿਊਟ ਕਰਦੇ ਨੇ। ਅਤੇ ਫਿਰ ਅਸੀਂ ਕਈ ਵਾਰ ਆਪਸ ਵਿੱਚ ਪੈਸੇ ਇਕੱਠੇ ਕਰਕੇ ਪ੍ਰਾਈਵੇਟ ਨਰਸਰੀ ਤੋਂ ਬੂਟੇ ਖਰੀਦ ਕੇ ਫਿਰ ਅਸੀਂ ਅੱਗੇ ਉਹਨਾਂ ਨੂੰ ਡਿਸਟ੍ਰੀਬਿਊਟ ਕਰ ਦੇਣਾ। ਫਿਰ ਕੁਛ ਬੰਦਿਆਂ ਨੇ ਸਾਨੂੰ ਕਹਿਣਾ ਸ਼ੁਰੂ ਕੀਤਾ ਕਿ ਕਿਉਂ ਨਾ ਆਪਾਂ ਇਹਨਾਂ ਬੂਟੇ ਨੂੰ ਆਪ ਤਿਆਰ ਕਰਨ ਦੀ ਕੋਸ਼ਿਸ਼ ਕਰੀਏ। ਅੱਜ ਤੋਂ 2 ਸਾਲ ਪਹਿਲਾਂ ਅਸੀਂ ਇੱਦਾਂ ਮਤਲਬ ਕਿ ਸਰਕਾਰੀ ਨਰਸਰੀ ਜਾਂ ਫਿਰ ਪ੍ਰਾਈਵੇਟ ਨਰਸਰੀ ਤੋਂ ਖਰੀਦ ਕੇ ਬੂਟੇ ਵੰਡਣੇ ਸ਼ੁਰੂ ਕੀਤੇ। ਅਤੇ ਪਿਛਲੇ ਸਾਲ ਫਿਰ ਸਾਡੇ ਬੰਦੇ ਸਾਨੂੰ ਕਹਿਣ ਲੱਗ ਪਏ ਆਪਾਂ ਇੱਕ ਵਾਰ ਟਰਾਈ ਕਰ ਲੈਂਦੇ ਹਾਂ, ਅਤੇ ਮੈਂ ਕਿਹਾ ਕੋਈ ਗੱਲ ਨਹੀਂ ਆਪਾਂ ਸਾਰੇ ਜਣੇ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਅਗਰ ਸਾਡੇ ਤੋਂ ਕੁਛ ਹੁੰਦਾ। ਅਤੇ ਫਿਰ ਅਸੀਂ ਉਸ ਟਾਈਮ ਸਟਾਰਟਿੰਗ ਦੇ ਵਿੱਚ 2-3 ਬੈੱਡ ਜਿਹੜੇ ਆ ਅਸੀਂ ਉਹ ਤਿਆਰ ਕਰਕੇ ਮਤਲਬ ਕਿ
ਕੋਸ਼ਿਸ਼ ਕੀਤੀ ਕਿ ਦੇਖਦੇ ਹਾਂ ਇੱਕ ਵਾਰ ਟਰਾਈ ਕਰਕੇ ਕਿ ਕੁਛ ਹੋ ਸਕਦਾ ਹੈ ਕ੍ਰੀਏਟ, ਕੁਛ ਨਿਕਲ ਸਕਦਾ ਇਹਦੇ ਚੋਂ। ਅਤੇ ਜਦੋਂ ਅਸੀਂ ਕੋਸ਼ਿਸ਼ ਕੀਤੀ ਤਾਂ ਸਾਨੂੰ ਰਿਜ਼ਲਟ ਉਦੋਂ ਵਧੀਆ ਮਿਲਿਆ, ਅਤੇ ਫਿਰ ਅਸੀਂ ਉਸ ਚੀਜ਼ ਤੋਂ ਇੰਸਪਾਇਰ ਹੋਏ ਕਿ ਹਾਂ ਅਗਰ ਸਾਡੇ ਤੋਂ ਇਹ ਚੱਲ ਸਕਦੇ ਆ ਤਾਂ ਅਸੀਂ ਹੋਰ ਕਿਉਂ ਨਹੀਂ ਚਲਾ ਸਕਦੇ। ਉਸ ਟਾਈਮ ਅਸੀਂ ਤਿੰਨ ਚਾਰ ਆਈਟਮਾਂ ਜਿਹੜੀਆਂ ਉਸ ਟਾਈਮ ਚਲਾ ਕੇ ਵੇਖੀਆਂ, ਅਰਜਨ, ਸੁਖਚੈਨ, ਕੜੀ ਪੱਤਾ, ਜਾਮਣ, ਨਿੰਮ, ਅਸੀਂ ਇਹ ਚੀਜ਼ਾਂ ਚਲਾ ਕੇ ਵੇਖੀਆਂ। ਅਤੇ ਫਿਰ ਸਾਨੂੰ ਲੱਗਦਾ ਸੀਗਾ ਕਿ ਕਲਮਾਂ ਕੱਟ ਕੇ ਅਸੀਂ ਬੂਟੇ ਕਿੱਦਾਂ ਤਿਆਰ ਕਰ ਲਾਂਗੇ, ਇਹ ਕਿੱਦਾਂ ਕਿੱਦਾਂ ਲੱਗਦੇ ਆ, ਕਿਸੇ ਨੂੰ ਭਿਓ ਕੇ ਰੱਖਣਾ ਪੈਂਦਾ ਆ, ਕਿਸੇ ਨੂੰ ਕਿਸੇ ਤਰੀਕੇ ਨਾਲ ਉਗਾਉਣਾ ਪੈਂਦਾ, ਕਿਸੇ ਨੂੰ ਕਿਸ ਤਰੀਕੇ ਨਾਲ, ਸਭ ਮਤਲਬ ਕਿ ਅਲੱਗ ਅਲੱਗ ਤਰੀਕੇ ਦੇ ਨਾਲ ਇਹਨਾਂ ਨੂੰ, ਕਿਸੇ ਨੂੰ 24 ਘੰਟੇ ਪਾਣੀ 'ਚ ਭਿਓ ਕੇ ਰੱਖੋ, ਕਿਸੇ ਨੂੰ 15 ਦਿਨ ਪਾਣੀ 'ਚ ਭਿਓ ਕੇ ਰੱਖੋ, ਕਿਸੇ ਨੂੰ ਪਾਣੀ 'ਚ ਉਬਾਲਣਾ ਪੈਂਦਾ ਹੈ, ਕਿਸੇ ਦੀ ਕਲਮਾਂ ਕੱਟਣੀਆਂ ਪੈਂਦੀਆਂ ਆ, ਬਹੁਤ ਮਤਲਬ ਕਿ ਅਲੱਗ ਅਲੱਗ ਤਰੀਕੇ ਨਾਲ ਇਹਨਾਂ ਨੂੰ ਤਿਆਰ ਕੀਤਾ ਜਾਂਦਾ। ਅਤੇ ਹੌਲੀ ਹੌਲੀ ਸਿੱਖਦੇ ਗਏ ਤਾਂ ਫਿਰ ਐਤਕੀ ਸਾਡਾ ਸਾਰਿਆਂ ਦਾ ਜਨਵਰੀ ਅਤੇ ਫਰਵਰੀ ਦੇ ਵਿੱਚ ਜਾ ਕੇ ਇਹ ਪ੍ਰੋਗਰਾਮ ਬਣਿਆ ਕਿ ਆਪਾਂ ਕਿਉਂ ਨਾ ਆਪਾਂ ਸ਼ਹੀਦ ਭਗਤ ਸਿੰਘ ਹੋਰਾਂ ਦੇ ਨਾਂ ਦੇ ਉੱਤੇ ਆਪਣੀ ਇੱਕ ਨਰਸਰੀ ਬਣਾਈਏ, ਅਤੇ ਆਪਾਂ ਆਪਣੇ ਇਲਾਕੇ ਦੇ ਵਿੱਚ ਇੱਕ ਗ੍ਰੀਨਰੀ ਨੂੰ ਲੈ ਕੇ ਇੱਕ ਮੂਵਮੈਂਟ ਖੜੀ ਕਰਾਂਗੇ। ਇੱਕ ਥੋੜ੍ਹੀ ਚੀਜ਼ ਹੋਰ ਦੱਸ ਦਿੰਦੀ, ਐਸੀ ਮੂਵਮੈਂਟ ਚਲਾਈ ਦੁਨੀਆ ਨੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਇੰਨਾ ਕੁ ਬਦਨਾਮ ਕਰ ਦਿਉ ਕਿ ਤੁਸੀਂ ਪੰਜਾਬ 'ਤੇ ਲੋਕ ਵਿਸ਼ਵਾਸ ਹੀ ਨਾ ਕਰਨ, ਪੰਜਾਬ 'ਚ ਆਉਣਾ ਪਸੰਦ ਹੀ ਨਾ ਕਰਨ, ਪੰਜਾਬ ਦੀ ਛਵੀ ਨੂੰ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਤਾਂ ਮੈਂ ਤੁਹਾਡਾ ਇੱਕ ਵਾਰੀ ਕੈਮਰਾਮੈਨ ਤੁਲਸੀ ਨੂੰ ਜ਼ਰੂਰ ਕਹਿ ਦੂੰਗਾ ਕਿ ਆਹ ਜ਼ਰੂਰ ਤਸਵੀਰ ਦਿਖਾ ਦਿਓ, ਇਹ ਵਾਲੀ ਤਸਵੀਰ ਜ਼ਰੂਰ ਦਿਖਾ ਦਿਓ ਕਿ ਪੰਜਾਬ ਦੇ ਮੁੰਡੇ ਇਹ ਨਹੀਂ ਆ ਕਿ ਨਸ਼ਾ ਹੀ ਕਰਦੇ ਆ, ਪੰਜਾਬ ਦੇ ਮੁੰਡੇ ਕੰਮ ਕਰਕੇ ਰਾਜੀ ਨਹੀਂ, ਕਹਿੰਦੇ ਨੇ ਕਿ ਕੁੜਤੇ ਪਜਾਮੇ ਚਿੱਟੇ ਪਾ ਲੈਂਦੇ ਆ ਅਤੇ ਤੁਰੇ ਫਿਰਦੇ ਆ, ਗਲੀਆਂ ਦੇ ਵਿੱਚ ਬੁਲਟ ਦੇ ਪਟਾਕੇ ਪਾਉਂਦੇ, ਇਹਦੀ ਕਿਰਿਆ ਆਹ ਵੀ ਦੇਖੋ, ਇਹ ਵੀ ਪੰਜਾਬ ਦੇ ਨੌਜਵਾਨ ਹੀ ਆ, ਇਹ ਵੀ ਨੌਜਵਾਨ ਆ ਜਿਹੜੇ ਕਿ ਮਿੱਟੀ ਦੇ ਵਿੱਚ ਮਿੱਟੀ ਹੋ ਕੇ ਸਾਡੇ ਲਈ ਆਕਸੀਜਨ ਦਾ ਪ੍ਰਬੰਧ ਕਰ ਰਹੇ ਆ। ਇੱਧਰ ਇਹ ਵੀ ਨੌਜਵਾਨ ਆ ਜਿਹੜੇ ਕਿ ਆ ਦੇਖੋ ਤੁਸੀਂ ਇਹ ਬੈੱਡ ਤਿਆਰ ਕਰ ਰਹੇ ਆ, ਇਹਦੇ ਵਿੱਚ ਬੂਟਿਆਂ ਦੇ ਜਿਹੜੇ ਬੀਜ ਹੈ ਉਹ ਲਾ ਰਹੇ ਆ, ਪੈਕਟਾਂ 'ਚ ਤਿਆਰ ਕਰ ਰਹੇ ਆ। ਤਾਂ ਇਹ ਵੀ ਨੌਜਵਾਨ ਹੀ ਹੈ, ਕਦੇ ਇਹ ਨਹੀਂ ਦਿਖਾਏ ਗਏ। ਚੱਲ ਅਸੀਂ ਤੁਹਾਨੂੰ ਇਹ ਦਿਖਾਉਣ, ਇਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਹੁਣ ਥੋੜ੍ਹੀ ਕੰਟੀਨਿਊ ਕਰ ਲਓ, ਥੋੜ੍ਹਾ ਜਿਹਾ ਬੂਟੇ ਕਿਹੜੇ ਕਿਹੜੇ ਹੈਗੇ ਆ। ਦੇਖੋ ਜੀ, ਹੁਣ ਤੱਕ ਤਾਂ ਮਤਲਬ ਜਿਹੜੇ ਸਾਡੇ ਨਰਸਰੀ ਦੇ ਵਿੱਚ ਅਸੀਂ ਜਿਹੜੇ ਹੁਣ ਤੱਕ ਥੈਲੀਆਂ ਦੇ ਵਿੱਚ ਭਰ ਚੁੱਕੇ ਹਾਂ, ਇੱਕ ਤਾਂ ਅਸੀਂ ਡੇਂਗ ਭਰੀ ਹੈ, ਅਮਲਤਾਸ ਭਰਿਆ, ਕੜੀ ਪੱਤਾ ਹੈਗਾ ਸਾਡੇ ਕੋਲੇ ਅੱਗੇ ਸਹਿਤੂਤ ਤਿਆਰ ਕੀਤਾ ਥੋੜ੍ਹਾ ਜਿਹਾ, ਅਤੇ ਫਿਰ ਉਸ ਤੋਂ ਇਲਾਵਾ ਕਲਮਾਂ ਤੋਂ ਜਿਹੜੇ ਫੁੱਲਦਾਰ ਬੂਟੇ ਹੁੰਦੇ ਆ ਜਿਹੜੇ ਸਾਡਾ ਬਾਹਰ ਚੱਲਦੇ ਆ, ਹਿਬਿਸਕਸ, ਚਾਂਦਨੀ, ਡਬਲ ਚਾਂਦਨੀ, ਗੁਲਾਬੀ ਕਨੇਰ, ਗੁਲਾਬ, ਜਾਮਣ, ਅਤੇ ਅੱਗੇ ਫਿਰ ਅਸੀਂ ਕਚਨਾਰ, ਗੁਲਮੋਹਰ, ਅਤੇ ਬਾਕੀ ਅੱਜ ਸੁਹੰਜਣਾ ਅਸੀਂ ਭਰਨਾ ਸਟਾਰਟ ਕੀਤਾ ਆ। ਅਤੇ ਇਸ ਤਰੀਕੇ ਦੇ ਨਾਲ ਰੁੱਤ ਅਨੁਸਾਰ ਜਿਹੜੇ ਬੂਟੇ ਉਗਾਏ ਜਾ ਸਕਦੇ ਆ, ਜਿਵੇਂ ਹੁਣ ਅੱਗੇ ਜਾ ਕੇ ਅਰਜਨ, ਸੁਖਚੈਨ, ਨਿੰਮ, ਫਿਰ ਤੋਂ ਕੜੀ ਪੱਤਾ ਲੱਗ ਸਕਦਾ ਆ, ਫਿਰ ਅੱਗੇ ਜਾ ਕੇ ਦੇਸੀ ਅਸ਼ੋਕਾ ਵੀ ਅਸੀਂ ਤਿਆਰ ਕਰਾਂਗੇ। ਅਤੇ ਇਸੇ ਤਰੀਕੇ ਦੇ ਨਾਲ ਪੀਪਲ, ਪਿਲਖਣ, ਬੋੜ, ਬਹੇੜਾ, ਇਹ ਸਾਰੀਆਂ ਅਸੀਂ ਇਨ ਫਿਊਚਰ ਜਾ ਕੇ 20 ਦੇ ਕਰੀਬ ਜਿਹੜੀਆਂ ਬੂਟਿਆਂ ਦੀ ਕਿਸਮਾਂ ਉਹ ਅਸੀਂ ਐਤਕੀ ਤਿਆਰ ਕਰਨੀਆਂ ਨੇ ਨਵੰਬਰ ਮਹੀਨੇ ਤੱਕ। ਬਾਈ ਨੂੰ ਵੀ ਐਡ ਕਰ ਦਈਏ, ਬਾਈ ਵੀ ਕੰਮ ਕਰਦੇ। ਕੀ ਨਾਮ ਕੀ ਆ ਤੁਹਾਡਾ? ਮੇਰਾ ਨਾਮ ਪਵਿੱਤਰ ਸਿੰਘ ਧਰਮਗੜਾ। ਅੱਛਾ, ਤੁਹਾਡਾ ਤਾਂ ਨਾਮ ਹੀ ਬੜਾ ਪਵਿੱਤਰ ਹੈ, ਚਲੋ ਕੰਮ ਵੀ ਤੁਹਾਡੇ ਪਵਿੱਤਰ ਹੀ ਆ। ਅਤੇ ਇਹ ਬੂਟੇ ਜਿਹੜੇ ਇਹਦੇ ਪਹਿਲਾਂ ਸ਼ੁਰੂਆਤ ਕਿਵੇਂ, ਕਿੱਥੋਂ ਕੀਤੀ ਸੀਗੀ, ਕਦੋਂ ਸ਼ੁਰੂਆਤ ਹੋਈ, ਉਹ ਥੋੜ੍ਹਾ ਸ਼ੁਰੂਆਤ ਬਾਰੇ ਦੱਸ ਦਿਓ। ਸ਼ੁਰੂਆਤ ਇੱਦਾਂ ਹੈ ਕਿ ਮੇਰੇ ਭਰਾ ਨੇ, ਟੀਮ ਹੈ ਸਾਡੀ, ਇਹ ਮਿਹਨਤ ਤਾਂ ਇਹ ਕਰਦੇ ਨੇ, ਅਸੀਂ ਇਹਨਾਂ ਦੀ ਹੌਸਲਾ ਅਫਜਾਈ ਵਾਸਤੇ ਆ ਜਾਂਦੇ ਹੁੰਦੇ ਹਾਂ ਜਿੰਨੇ ਕੁ ਜੋਗੇ ਹੈਗੇ। ਇਹਨਾਂ ਨੇ ਬਹੁਤ ਤਰ੍ਹਾਂ ਦੇ ਵੱਖੋ ਵੱਖਰੇ ਕੰਮ ਕਰਦੇ ਸੀ ਸਮਾਜ ਭਲਾਈ ਦੇ, ਫਿਰ ਇਹ ਏਦਾਂ ਦੀ ਚੀਜ਼ ਸੀ ਜਿਹੜੀ ਹੋ ਨਹੀਂ ਸੀ ਰਹੀ, ਜਾਂ ਫਿਰ ਕਮਰਸ਼ੀਅਲ ਲੈਵਲ ਤੇ ਹੋ ਰਹੀ ਸੀਗੀ ਕਿ ਲੋਕ ਵੇਚਦੇ ਸੀਗੇ ਜਾਂ ਉੱਦਾਂ, ਹੈਨਾ। ਉਹ ਬੂਟਿਆਂ ਦੇ ਨਰਸਰੀਆਂ ਬਣਾ ਲਈਆਂ, ਰੋਡ ਤੇ ਜਾਓ 10 ਨਰਸਰੀਆਂ ਮਿਲ ਜਾਂਦੀਆਂ, ਕਹਿੰਦੇ ਕੋਈ 100 ਦਾ, ਕੋਈ 200 ਦਾ, ਕੋਈ 500 ਦਾ, ਕੋਈ 1000 ਦਾ ਬੂਟਾ ਵੀ ਦਿੰਦੇ ਆ। ਬਿਲਕੁਲ ਹੈਗੀਆਂ ਨੇ, ਤੁਸੀਂ ਚੱਲ ਕੇ ਆਇਓ, ਰਸਤੇ 'ਚ ਮਿਲੀਆਂ ਹੋਣਗੀਆਂ। ਸਾਡੀ ਨਰਸਰੀ 'ਚ ਇਹ ਫਰਕ ਹੈਗਾ, ਇੱਕ ਤਾਂ ਫ੍ਰੀ ਆਫ ਕੋਸਟ ਹੈਗੀ ਹੈ, ਆਪਣੀ ਮਿਹਨਤ ਨਾਲ ਬਣਾਏ ਹੋਏ ਨੇ। ਦੂਜਾ, ਜਿਹੜੇ ਰਵਾਇਤੀ ਬੂਟੇ ਨੇ ਜਾਂ ਜਿਹੜੇ ਲੁਪਤ ਹੋ ਰਹੀ ਪ੍ਰਜਾਤੀਆਂ, ਉਹ ਤੁਹਾਨੂੰ ਇੱਥੇ ਮਿਲੂਗੀ ਔਰ ਆਪਣੀ ਮਿਹਨਤ ਨਾਲ ਤਿਆਰ ਕੀਤੇ ਹੋਏ ਨੇ। ਤੁਹਾਡੇ ਨਾਲ ਵੀਡੀਓਜ਼ ਵੀ ਅਸੀਂ ਸਾਂਝੀਆਂ ਕਰਾਂਗੇ। ਇਹ ਵਰਕਿੰਗ ਨੇ ਸਾਰੇ ਬੰਦੇ, ਇਹ ਕੋਈ ਪ੍ਰਾਈਵੇਟ ਸੈਕਟਰ 'ਚ ਹੈ, ਕੋਈ ਕਿਤੇ ਜੋਬ ਕਰਦਾ, ਇਹ ਕਲੈਕਟ ਕਰਨ ਜਾਂਦੇ ਨੇ ਬੀਜ, ਕਲੈਕਟ ਕਰਕੇ ਇਹ ਫਿਰ ਆ ਪੂਰੇ ਮਿਹਨਤ ਨਾਲ ਆਪਣੀ ਨਾਲ ਤਿਆਰ ਕਰਦੇ ਨੇ, ਜਿਹਨਾਂ 'ਚੋਂ ਇਹੋ ਜਿਹੇ ਬੂਟੇ ਆ ਜਿਵੇਂ ਹੁਣ ਲੁਪਤ ਹੋ ਰਹੀ ਪ੍ਰਜਾਤੀਆਂ, ਜਿਵੇਂ ਆਪਾਂ ਬੋੜ ਦੀ ਗੱਲ ਕਰ ਰਹੇ ਸੀਗੇ, ਨਿੰਮ ਕਿੰਨੀ ਆਪਣੀ ਅਸਰਦਾਰ ਪ੍ਰਜਾਤੀ ਹੈਗੀ ਆ, ਅਰਜਨ ਹੋ ਗਿਆ, ਇਹ ਸਾਰੇ ਆਪਣੇ ਕੰਮ ਦੇ ਬੂਟੇ ਨੇ ਜਿਹੜੇ ਲੁਪਤ ਹੋ ਰਹੇ ਨੇ ਆਪਣੇ ਪਿੰਡਾਂ 'ਚ ਵੀ ਨਹੀਂ। ਮੈਂ ਪਿੰਡ ਤੋਂ ਬਿਲੋਂਗ ਕਰਦਾ, ਮੇਰੇ ਪਿੰਡ 'ਚ ਵੀ ਮਤਲਬ ਹੈ ਨਹੀਂ, ਇੱਕ ਜਿਹੜੇ ਅਸੀਂ ਏਰੀਏ ਦੇ ਵਿੱਚ ਖੜੇ ਹਾਂ, ਜਿੰਨੀਆਂ ਇੱਥੇ ਕੰਸਟਰਕਸ਼ਨ ਹੋ ਰਹੀ ਹੈ ਮੈਨੂੰ ਲੱਗਦਾ ਕਿ ਬੂਟੇ ਦੇਖਣ ਨੂੰ ਮਿਲਣਗੇ ਅੱਗੇ। ਜੋ ਕੋਈ ਕਮੇਟੀ ਕਮੁਟੀ ਤੋਂ ਕੋਈ 700 ਤੋਂ ਮਿਲਦਾ ਜਾਂ ਕੋਈ ਸਰਕਾਰ ਤੋਂ ਕਮੇਟੀ ਤੋਂ ਸਪੋਰਟ ਕਿੰਨਾ ਕੁ ਮਿਲਦਾ, ਕਿਉਂਕਿ ਚੰਗੀ ਕੰਮ ਦੀ ਨਾ ਮੈਂ ਦੇਖਿਆ ਘੱਟ ਹੀ ਸਪੋਰਟ ਕਰਕੇ ਰਾਜੀ ਆ ਲੋਕ। ਆਲੇ ਦੁਆਲੇ ਜਿੱਦਾਂ ਘਾਹ ਫੂਸ ਉਗਾਉਂਦਾ ਆ ਜਾਂ ਹੋਰ ਵੀ, ਸਾਨੂੰ ਥੋੜ੍ਹਾ ਜਿਹਾ ਇਸੀ ਦਾ ਡਰ ਰਹਿੰਦਾ ਕਿ ਕੋਈ ਹੋਰ ਕੋਈ ਕੀੜਾ ਮਕੌੜਾ ਕਿਸੇ ਦਾ, ਕੋਈ ਸੱਪ ਵਗੈਰਾ ਕੋਈ ਨੁਕਸਾਨ ਨਾ ਕਰੂ ਕਿਸੇ ਦਾ ਕੋਈ ਕਰ ਜਾਵੇ। ਅਤੇ ਅਸੀਂ ਵੱਧ ਤੋਂ ਵੱਧ ਸਫਾਈ ਵੀ ਰੱਖੀ ਹੈ, ਅਸੀਂ ਕਟਰ ਵਾਸਤੇ ਉਹਨਾਂ ਕੋਲ ਗਏ ਹਾਂ,
ਤੇ ਉਹਨਾਂ ਦਾ ਮਤਲਬ ਕਿ ਕੋਈ ਸਾਨੂੰ ਉਹਨਾਂ ਕੋਲ ਹੈ ਵੀ ਹੈ ਇਸ ਚੀਜ਼, ਇਹ ਨਹੀਂ ਕਿ ਅਸੀਂ ਕੋਈ ਉਹਨਾਂ 'ਚੋਂ ਲੱਖਾਂ ਹਜ਼ਾਰਾਂ 'ਚ ਕੋਈ ਚੀਜ਼ ਮੰਗ ਲਈ, ਜਿਹੜੀ ਚੀਜ਼ ਉਹਨਾਂ ਦੇ ਕੋਲ ਉਪਲਬਧ ਹੈ, ਜਿਹੜੀ ਚੀਜ਼ ਉਹ ਸਾਨੂੰ ਮੁਹੱਈਆ ਕਰਵਾ ਸਕਦੇ ਆ, ਜਿਵੇਂ ਕਿ ਸਾਡੀ ਮਿਊਂਸੀਪਲ ਕਮੇਟੀ ਦੇ ਵਿੱਚ ਖਾਦ ਤਿਆਰ ਹੋ ਰਹੀ ਹੈ, ਗਿੱਲੇ ਕੂੜੇ ਤੋਂ, ਸੁੱਕੇ ਪੱਤਿਆਂ ਤੋਂ ਖਾਦ ਤਿਆਰ ਹੋ ਰਹੀ ਹੈ, ਅਸੀਂ ਉਹਨਾਂ ਨੂੰ ਕਿੰਨੀ ਵਜੇ ਰਿਕੁਐਸਟ ਕਰ ਆਏ ਕਿ ਸਾਨੂੰ ਦੇ ਦਿਉ ਸਾਡੇ ਕੰਮ ਆਊਗੀ। ਦੇਖੋ ਇਹ ਅਸੀਂ ਪੂਰੇ ਇਲਾਕੇ ਵਾਸਤੇ ਕੰਮ ਕਰ ਰਹੇ ਹਾਂ, ਠੀਕ ਹੈ ਜੀ, ਅਤੇ ਉਹ ਚਾਹਣ ਤਾਂ ਉਹ ਸਭ ਕੁਝ ਕਰ ਸਕਦੇ ਆ, ਪਰ ਲੱਗਦਾ ਨਹੀਂ ਕਿ ਸਾਨੂੰ ਉਹਨਾਂ ਦਾ ਕੋਈ ਬੈਨੀਫਿਟ ਹੈਗਾ। ਅੱਜ ਦੀ ਤਰੀਕ 'ਚ ਸਾਨੂੰ ਉਹਨਾਂ ਦਾ ਕੋਈ ਸੁਖਸਾਰਾ ਨਹੀਂ ਹੈਗਾ ਜੀ, ਸਾਡੀ ਮਿਊਂਸੀਪਲ ਕਮੇਟੀ ਦਾ ਸਾਫ਼ ਨਹੀਂ ਦਿੱਤਾ। ਨਹੀਂ ਜੀ, ਨਹੀਂ ਨਹੀਂ ਜੀ, ਥੋੜ੍ਹੇ ਦਿਨ ਪਹਿਲਾਂ ਅਸੀਂ ਇੱਥੇ ਕੰਮ ਕਰ ਰਹੇ ਸੀਗੇ ਅਤੇ ਹੁਣ ਅਸੀਂ 2-2.5 ਸਾਲ ਤੋਂ ਲਗਾਤਾਰ ਇੱਥੇ ਜਿਹੜੇ ਆਪਣੇ ਇਲਾਕੇ ਦੇ ਵਿੱਚ ਬੂਟੇ ਬਿਲਕੁਲ ਮੁਫ਼ਤ ਵੰਡ ਰਹੇ ਹਾਂ ਲੰਗਰ ਲਗਾ ਲਗਾ ਕੇ। ਹੁਣ ਅਸੀਂ ਕਿੰਨਾ ਪ੍ਰਚਾਰ ਕਰਦੇ ਹਾਂ, ਬਿਲਕੁਲ ਮੁਫ਼ਤ ਬੂਟੇ ਵੰਡਦੇ ਹਾਂ, ਅਸੀਂ ਬਾਜ਼ਾਰ ਦੇ ਵਿੱਚ ਕਿੰਨੀ ਵਾਰ ਬੂਟੇ ਵੰਡੇ ਆ, ਠੀਕ ਹੈ ਜੀ, ਅਲੱਗ ਅਲੱਗ ਥਾਵਾਂ ਦੇ ਉੱਤੇ ਆਪਣਾ ਪ੍ਰੋਗਰਾਮ ਕੀਤਾ ਆ, ਅਤੇ ਅੱਜ ਵੀ ਲੋਕ ਸਾਨੂੰ ਵਾਰ ਵਾਰ ਆ ਕੇ ਇਹ ਗੱਲ ਕਹਿ ਕੇ ਪਿੰਚ ਕਰਦੇ ਕਿ ਤੁਹਾਨੂੰ ਕਿੰਨਾ ਕੁ ਪ੍ਰੋਫਿਟ ਹੋ ਰਿਹਾ ਇਹਦੇ ਵਿੱਚ, ਕਮਾ ਕੀ ਰਹੇ ਹੋ ਇਹਦੇ ਵਿੱਚੋਂ। ਯਾਰ ਅਸੀਂ ਮਤਲਬ ਕਿ ਆਪਣਾ ਕੰਮ ਕਾਰ ਛੱਡ ਕੇ ਹੈ ਨਾ ਇੱਥੇ ਆ ਕੇ ਧੁੱਪ ਠੰਡ ਗਰਮੀ ਮੀਂਹ ਅਸੀਂ ਕੁਝ ਨਹੀਂ ਵੇਖਦੇ, ਅਸੀਂ ਕਹਿੰਦੇ ਹਾਂ ਕਿ ਇਹ ਕੰਮ ਹੋਣਾ ਚਾਹੀਦਾ ਆ। ਅੱਜ ਅਸੀਂ ਘਰ ਪਏ ਹੁੰਦੇ ਹਾਂ ਨਾ ਜਦੋਂ, ਹੁਣ ਲਗਾਤਾਰ ਬਾਰਿਸ਼ ਪੈਂਦੀ ਰਹੀ, ਜਦਕਿ ਅੱਜ ਦੀ ਤਰੀਕ ਦੇ ਵਿੱਚ ਸਾਡੇ ਬੂਟਿਆਂ ਨੂੰ ਧੁੱਪ ਦੀ ਲੋੜ ਸੀਗੀ, ਅਤੇ ਘਰ ਬੈਠਣ ਦਾ ਸਾਡਾ ਜਿਹੜਾ ਦਿਲ ਅਤੇ ਦਿਮਾਗ ਉਹ ਇੱਥੇ ਸੀਗਾ ਕਿ ਯਾਰ ਬੂਟਿਆਂ ਦਾ ਨੁਕਸਾਨ ਨਾ ਹੋਵੇ, ਜਿਹੜੇ ਅਸੀਂ ਬੀਜ ਭਰੇ ਹੋਏ ਥੱਲੇ 'ਚ ਉਹਦਾ ਨੁਕਸਾਨ ਨਾ ਹੋ ਜਾਵੇ, ਇਹ ਬੀਜ ਗਲ ਨਾ ਜਾਵੇ, ਹੈ ਨਾ, ਅਤੇ ਲੋਕ ਇੱਕ ਮਿੰਟ ਨਹੀਂ ਲਾਉਂਦੇ ਇਹ ਚੀਜ਼ ਬੋਲਣ ਲਈ। ਪਰ ਚਲੋ ਇਹ ਹੈ ਕਿ ਆਪਾਂ ਨਾ ਤਾਂ ਲੋਕਾਂ ਦੀ ਸਿਫਤ ਸਾਰੇ ਜਿਉਂਦੇ ਹਾਂ ਅਤੇ ਨਾ ਲੋਕਾਂ ਦੀ ਨੈਗੇਟਿਵਿਟੀ ਨੂੰ ਆਪਾਂ ਆਪਣੇ ਮਾਇੰਡ 'ਤੇ ਲੈਂਦੇ ਹਾਂ, ਅਸੀਂ ਤਾਂ ਆਪਣਾ ਜਿਹੜਾ ਇਹ ਕੰਮ ਹੈ ਇਹ ਲਗਾਤਾਰ ਕਰ ਰਹੇ ਹਾਂ ਅਤੇ ਕਰਦੇ ਰਹਿਣਾ ਹੈ। ਲੈਣੀ ਚਾਹੀਦੀ ਹੈ ਆਪਾਂ ਨੂੰ, ਆਪਾਂ ਨਸ਼ਿਆਂ ਦੇ ਟੌਪਿਕ 'ਤੇ ਬੋਲਦੇ ਹਾਂ ਜਾਂ ਯੂਥ ਜਿਵੇਂ ਬਾਹਰ ਜਾਈ ਜਾਂਦਾ ਹੈ, ਵੱਖ ਵੱਖਰੇ ਵਿਸ਼ੇ ਨੌਜਵਾਨੀ ਨਾਲ ਸੰਬੰਧਿਤ ਨੇ, ਮੈਂ ਇੱਕ ਗੱਲ ਤੋਂ ਜਾਣੂ ਕਰਾਉਣਾ ਚਾਹੂੰਗਾ ਕਿ ਬਿਨਾਂ ਕਿਸੇ ਸਵਾਰਥ ਤੋਂ ਜੇ ਮੁੰਡੇ ਲੱਗੇ ਨੇ, ਇੰਨਾ ਵਧੀਆ ਕੰਮ ਕਰ ਰਹੇ ਨੇ, ਸਮਾਜ ਨੂੰ ਇੰਨੀ ਵਧੀਆ ਦੇਣ ਹੈਗੀ ਹੈ, ਇੱਦਾਂ ਦੇ ਯੂਥ ਆਪਾਂ ਨੂੰ ਅੱਜ ਦੇ ਟਾਈਮ 'ਚ ਖੋਜਿਆ ਮਿਲਦਾ ਨਹੀਂ ਹੈਗਾ। ਮੈਂ ਤਾਂ ਪਹਿਲੇ ਦਿਖਾਤਾ, ਮੈਂ ਕਿਹਾ ਜੇ ਆਪਾਂ ਨੂੰ ਮਿਲਿਆ ਹੈਗਾ ਇਹ ਜੇ ਸਰਕਾਰਾਂ ਦੇ ਸਾਥ ਦੀ ਆਪਾਂ ਗੱਲ ਕਰ ਰਹੇ ਸੀਗੇ, ਸਰਕਾਰਾਂ ਦਾ ਸਾਥ ਮਿਲੇ, ਕਮੇਟੀਆਂ ਦਾ ਵੱਖ ਵੱਖਰੇ ਪੱਧਰ ਦੇ ਸਾਥ ਮਿਲੇ, ਤਾਂ ਆਪਾਂ ਇਹਨਾਂ ਤੋਂ ਹੋਰ ਲੈ ਸਕਦੇ ਹਾਂ ਰੋਲ ਮਾਡਲ, ਅਜੋਰਾ ਸਿੰਘ ਵਰਗੇ ਇੱਦਾਂ ਦੇ ਆ ਜਿਹੜੇ ਯੂਥ ਆਪਾਂ ਦੇਖ ਰਹੇ ਹਾਂ ਆਪਣੇ ਅੱਖਾਂ ਸਾਹਮਣੇ, ਇਹ ਰੋਲ ਮਾਡਲ ਨੇ ਅਸਲ ਦੇ ਵਿੱਚ, ਰੋਲ ਮਾਡਲ ਆਪਣੇ ਇੱਦਾਂ ਦੇ ਬੰਦੇ ਹੋਣੇ ਚਾਹੀਦੇ ਜਿਹਨਾਂ ਦੀ ਸਮਾਜ ਨੂੰ ਐਕਚੁਅਲ ਦੇਣ ਹੈਗੀ ਹੈ। ਅਸੀਂ ਵੀ ਅਪੀਲ ਕਰਦੇ ਹਾਂ ਸਭ ਨੂੰ ਕਿ ਬੂਟੇ ਵੱਧ ਤੋਂ ਵੱਧ ਤੁਸੀਂ ਵੀ ਲਾਓ ਆਪਣੇ ਘਰ ਦੇ ਬਾਹਰ, ਘਰ ਦੇ ਅੰਦਰ, ਜਿੱਥੇ ਵੀ ਤੁਸੀਂ ਲਾ ਸਕਦੇ ਹੋ, ਗਲੀ 'ਚ, ਗਵਾਂਢ, ਕਿਤੇ ਵੀ ਜਿੱਥੇ ਜ਼ਰੂਰਤ ਹੈਗੀ ਹੈ। ਤੁਹਾਨੂੰ ਲੱਗਦਾ ਹੈ ਕੋਈ ਰਾਹਗੀਰ ਛਾਂ ਦੇ ਥੱਲੇ ਬਹਿ ਸਕਦਾ, ਕੋਈ ਠੰਡੀ ਹਵਾ ਲੈ ਸਕਦਾ, ਜਾਂ ਫਿਰ ਆਕਸੀਜਨ ਮਿਲ ਸਕਦੀ, ਕਿਉਂਕਿ ਕੋਰੋਨਾ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਕਿੱਲਤ ਦੇਖਣ ਨੂੰ ਮਿਲੀ ਸੀ ਤਾਂ ਉਹ ਆਕਸੀਜਨ ਦੀ ਕਿੱਲਤ ਦੇਖਣ ਨੂੰ ਮਿਲੀ ਸੀ, ਸਿਲੰਡਰ ਉਦੋਂ ਮਿਲਦੇ ਨਹੀਂ ਸੀ, ਆਕਸੀਜਨ ਦਾ ਅਸਲੀ ਜ਼ਰੂਰਤ ਜਿਹੜੀ ਆ ਉਦੋਂ ਪਤਾ ਲੱਗੀ ਸੀ ਕਿ ਕਿੰਨੀ ਕੁ ਜ਼ਰੂਰਤ ਆਕਸੀਜਨ ਦੀ ਹੁੰਦੀ ਆ ਸਾਨੂੰ, ਜਾਂ ਆਕਸੀਜਨ ਦਾ ਮੁੱਲ ਕੀ ਹੈਗਾ। ਅਸੀਂ ਤਾਂ ਆਕਸੀਜਨ ਨੂੰ ਐਵੇਂ ਸਮਝਦੇ ਵੀ ਚਲੋ ਇਹ ਫ੍ਰੀ 'ਚ ਆ ਅਤੇ ਚਲੋ ਠੀਕ ਹੈ, ਜਦੋਂ ਨਹੀਂ ਮਿਲਦੀ ਉਦੋਂ ਇਸ ਚੀਜ਼ ਦਾ ਅਸਲ 'ਚ ਪਤਾ ਲੱਗਦਾ ਕਿ ਇਸ ਚੀਜ਼ ਦੀ ਜ਼ਰੂਰਤ ਵੈਲਿਊ ਕੀ ਹੈਗੀ ਆ। ਤਾਂ ਇਹ ਸਟੋਰੀ ਜਿਹੜੀ ਹੈਗੀ ਆ ਤੁਹਾਡੇ ਸਨਮੁੱਖ ਰੱਖੀ ਆ, ਹਾਲਾਂਕਿ ਤੁਸੀਂ ਸਪੋਰਟ ਕਰੋ, ਦੁਨੀਆ ਤੱਕ ਪਹੁੰਚਾਓ ਇਸ ਸਟੋਰੀ ਨੂੰ, ਤਾਂ ਕਿ ਇਸ ਤਰੀਕੇ ਨਾਲ ਜੋ ਨੌਜਵਾਨ ਕੰਮ ਕਰ ਰਹੇ ਨੇ ਬਨੂੜ ਦੇ ਵਿੱਚ, ਹਰ ਜਗ੍ਹਾ 'ਤੇ ਇਸ ਤਰੀਕੇ ਦੇ ਨੌਜਵਾਨ ਤੁਹਾਨੂੰ ਮਿਲ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਅਰਵਿੰਦਰ ਮੀਤ, PTC ਨਿਊਜ਼, ਬਨੂੜ।